नानक सिंह का नावल गंगा जली विच शराब। जान पछाण दियां कुछ सत्रां। टुट्टी वीणा ते गंगा जली विच शराब वास्तव विच इको कहानी दे दो भाग ने, पर इन्हां दोहां दी व्यों तैसी रखी है कि प्लॉट के लिहाज नाल दोवें नावल वक्खो वक्खरे जापण। जिस पाठक ने पहला नावल ना पढ़िया होवे, दूजा पढ़न ते उहनूं कोई अभाव ना खटके, अर्थात दोवें नावल आपो अपनी थां मुकम्मल जापण, फिर भी इन्ना जरूर है कि जिहड़े पाठक इन्हां दोहां नूं प्रोथली पढ़नगे उन्हां नूं कुछ ज़्यादा स्वाद मिलेगा। नानक सिंह। अंग पहला। मनुखां वांग मौसमां उत्ते भी एक समा आया करदा है जद उन्हां दी जिंदगी ते मौत दीआं हद्दां आपो च मिल जांदीआं हन। जद एक मौसम का बुढ़ेपा दम तोड़ रहा है तो दूजे का बचपन जवानी की उड़ीक अंगड़ाइयां लैंदा है। फरवरी दे अद ते पहुँच के साडे देश का वायुमंडल इहो जिहे दुमेलवें समय का प्रदर्शक हुंदा है। उदों सियाल की कबर उत्ते हुनाल दे महल उसरने शुरू हो जाते हैं ते ककरीलियां हवावां हत्थों बर्बाद हो चुकी बनस्पति विच नवें जीवन की रौं रुमकण लग पैंदी है। जद रुंड मुंड टहणियां विचों हरिया हरिया करूंबलां ते रंग बिरंगे शगूफे फुट निकलते हैं, जद हड चीरवी ते लहू जमाउणी सर्दी अपने निर्दयी सुभा नूं बदलना शुरू कर देंदी है, जिस तों प्रभावित होकर आलणियां च सुन होए पंछी किसी मादकता भरे निघ दी अनुभवता नाल अपने जोड़ियां नाल कलोल करन लगते हैं। इहो जे दुमेलवे मौसम की एक शीतल ते सुखावी जी सवेर सी जद लायलपुर के एक नवें आबाद हुए महल्ले गुरु नानकपुरा के एक दुमंजले तो किसी सरल जे गीत की आवाज़ सुनाई दे रही सी। जाहरा तौर पर इस गीत च भावें कुछ भी महत्ता ना होवे, पुराना जिहा गीत, अणसाध्या जिहा हुनर ते संकुचवी जी आवाज़, पर की यह कुदरती नियम नहीं कि एक चीज़ जिहड़ी तुहाडियां अखां नूं अत सधारण दिखाई देंदी है उही किसी होर असाधारण तो भी ज़्यादा कीमत रखती होवे। आकाश विचों डिगदी एक तुच्छ बूंद की कीमत तुसी पपीहे कोलों पुछ के वेखो। छंभ जां तलाब की हिक उत्ते हुलारे लैंदे कमल नूं उहदे हेठ जमे हुए चिक्कड़ बारे पुछो, जिस पासों जीवन लैके उह तुहाडियां अखां लई खिच दा कारण बणिया। इसे तरह हो सकता है उस सुंदरी दे गाए हुए इस गीत का मुल किसी होर दीआं नज़रां च कुछ होर ही होवे। गीत की आवाज़ जिस मकान चों आ रही सी उहदे सामने एक सिद्ध पदरा जिहा होर मकान सी जिस विच एक किराएदार रहिंदा सी, बाईयां तेईयां वरियां दा कल मुकला गबरू। इह दोवें आमो सामने मकान इक्को ही मालक की मलकीयत हन, जिन्हां दे विचालियों एक 8-10 फुट चौड़ी सड़क लंघदी है। मालकां दे रहण वाला मकान तां मुकम्मल तौर ते बणिया संवरिया होया दुमंजला है, पर दूसरा जिस विच किराएदार रहिंदा है इहदी केवल इक्को छत है ते बणतर ना मुकम्मल जी। मुहल्ले की आबादी नवीं होण करके इहदे कई मकान अजे तक अधूरे ही पए हन, बल्कि कई प्लाटां दी थां ते सफेद ही पई है, जिन्हां दुआले छोटी छोटी कंध करके वलगण वले हुए हैं। कई केवल भर्ती पा के छड़ दित्ते गए हैं। वड्डे मकान के सामने वाले जिस एक छत्ते घर का जिक्र किया जा रहा है वह वेखण नूं तां पक्कियां इट्टां दा बनिया होया है, पर है इक्को एक लमुंदरा जिहा कमरा जिहदियां कंधां अंदरों बाहरों बिना पलस्तर दे बिना लिपाई तो खस्ता हाल पईआं हन। एक शानदार 2.5 मंजिले मकान के पैरां कोल खड़ा एक कोझा जिहा कोठा इउं मालूम हुंदा जिवें किसी साहिब बहादुर दे लागे खड़ा चिथड़ियां वाला कोई मंगता। इको लमसलमा कमरा, उस अगे उच्चा सारा भटकनुमा बूहा ते उपर सीखां वाला रोशनदान वेख के मालूम हुंदा है जिवें इहदे मालक ने घोड़ा बनन लई तबेले दे तौर ते इहनूं बनाया होएगा। पर जिहड़ा जीव अजकल इस विच निवास कर रहा उह आदमी हुंदा होया वी रब दा शुक्रगुजार है कि इस कहरी समय उहनूं पशुआं वाला थां वी किसे तरह मिल गया। मास्टर मदर नूं इस शहर विच आया भावें चोखा चिर हो गया है, पर बहुत घट लोग उन्होंने जानते हैं। साध मुरादा जिहा गभरू जिहदे नित वरतों बाईसाइकल दे चेन वांग एक सार तुरी जाती है। चेन की एक गरारी है उहदा स्कूल ते दूजी इहो घर, बस उहदी दुनिया है जां स्कूल जां घर। खामोश जी तबीयत का मालिक है मास्टर मदन, जिन्ना ही घट बोलता है उन्ना ही बहुता सोचता है, तो इन्हां सोचां दे जाल विच उलझदियां पलचदियां उहदियां रुचियां कुछ दार्शनिक जिहियां बन गईआं हन।
कोई सवाल उहदे सामने आवे उहदे नाल ही क्यों दा लफ़ज़ किसे ना किसे रूप च जरूर टांकिया हुंदा है। पहलां स्कूल दे नेड़े उहने इक थां किराए लिया होया सी जिहड़ा हर लिहाज़ नाल उस लई सुखदाई सी। सब तो वड्डा सुख उहनूं स्कूल दी नेड़ता दा सी, पर इक ऐसी दिक्कत उहनूं आ बणी कि लाचार हो के उहनूं बदलना पिया। उहदे गुआंढ वाले मकान च किसे लुटिए ने अपना गोदाम आ बनाया सी, जिस विच सवेर तो लैके रात तक लोहे दियां चादरां उत्ते हथौड़े वजदे ते वड्डे वड्डे गार्डरां नूं छैणियां नाल कट्टिया जांदा। इस तो छुट गड्डियां दे गड्डे लोहा चुकींदा रखींदा रहण करके हर वेले कन्न पाड़वीं ठा ठा हुंदी रहिंदी। तकलीफ जे इसे हद तक रुकी रहिंदी तां खबरे उह सहिंदा ही जांदा, क्योंकि छुट्टी दे दिन तो बिना दिन दा बहुता हिस्सा उहनूं घरों बाहर ही बिताउणा पैंदा सी। पर जिस मुसीबत ने उस लई जीणा दुब्भर कर दिता उह सी सारी रात दा कन्न पाड़वां रौला, जिहड़ा कई इक कारीगर उस गोदाम च पाई रखदे सन। दिने शायद होर किते काम करदे होणगे ते रात दा अद्धा पौणा हिस्सा उह गोदाम च आ के हथौड़िआं छैणियां नाल जां तां वड्डे वड्डे गार्डर कट्टदे रहिंदे ते जां लोहे दीआं चादरां नूं कुट्टी जांदे। बेचारा मास्टर सारा दिन मुंडिआं नाल मगज़ कपाई करके रहण तो बाद जद शाम नूं घर आउंदा ते रोटी पानी तो वेला हो के दो घड़ियां आराम करन लई लम्मा पैंदा तो उधरों लुहार खाने दी तूफान मेल चलनी शुरू हो जांदी। इस तकलीफ तो बचण लई उस कोल जे कोई इलाज सी तां इहो कि मकान छड़ दे, पर छड़ के जावे कित्थे। अखीर लगातार कई महीनिआं दी ढूंढ भाल तो बाद जे उहनूं कोई थां लब्भा तां इहो तबेला जिहा। फिर वी उहनूं इत्थे आ के सुख दा साह आया। सिर विच हर वेले हथौड़िआं दीआं सट्टां खाण तों बचण लई शायद उह सब कुछ सहण नूं तैयार सी। उहदा रीडिंग रूम, बैडरूम, बाथरूम ते किचन आदि किन्ना ही कुछ बस इहो तबेला सी, तां वी उह इत्थे रहि के संतुष्ट सी। मास्टर मदन दी जीवन गड्डी इस वेले उमर दी उस मंजिल तों लंघ रही सी जिहनूं भर जवानी कहिंदे ऐ। उहदा पूरा नां है मदन सिंह, पर आम लोकी उहनूं मास्टर मदन कहि के बुलाउंदे हन, जिस नाल उहदा नाम तों बदल के विशेषण दी शक्ल च समझिआ जाण लग पिआ। उहदा कद 5 फुट 9 इंच, शरीर पतला ते रंग अच्छा खासा मन भाउणा। 20-22 वर्यां दी उमरे पहुँच के हर एक नौजवान दे जीवन विच कोई ना कोई नवां दौर शुरू हुंदा है। कोई तां इस उमरे शायरी, मुसवरी जां होर कोई इस किस्म दा कोमल हुनर सहेड़ बहिंदा है। कई अपने भविख लई ठोस ते उपजाऊ राह ढूंढण च गलतान हो जांदे हन। कईआं नूं विआह दे प्यार दीआं खाबां टुंबण लगदीआं हन ते कई ऐसे वी हुंदे हन जिहड़े संसारक झंझटां तों अक थक के तख्त हजारे दे धीदो वांग एकांत दी तलाश विच किसे त्यागी वैरागी दे मगर तुरे फिरदे हन। पर मदन दी हालत की है? इह कैसा उलझणदार सवाल है जिहदा हल शायद कदी वी किसे नूं नहीं लब्भा। अपनी बाबत उहनूं जो कुछ पता है तां केवल इन्ना ही कि कुदरत ने उहनूं इक पुरजा बना के स्कूली मशीन च फिट कर दिता है, जिहदा काम है घूमी जाणा, बस घूमी जाणा। उसदी तालीम बी ए तक है ते स्कूल च हिस्टरी पढ़ाउंदा है। सब दा ख्याल है मास्टर मदन दे पढ़ाए हुए मजमून विचों कदी कोई मुंडा फेल नहीं हुंदा, पर जे मास्टर मदन नूं पुछ के वेखो तां हमेशा इहो शिकायत करेगा, मैं पढ़ाउण लई नहीं बनाया गया, लाया गया। ते जे कोई उहनूं पुछे कि तूं बनाया कादे लई गया तां उहदे चेहरे ते इक गहरी खामोशी छा जांदी है। उहदा उत्तर हुंदा मैनूं नहीं पता, ते जां फिर कुछ औखा हो के खिंच के कहिंदा मेरा दिमाग बणिआ है खप्पण लई ते दिल बणिआ है उलझण लई। वेखण सुणन वाले अक्सर कहा करदे कि मास्टर मदन ने काफ़ी तरक्की कर ली है जिहड़ा अपनी हिम्मत नाल बी ए तक पहुँच गया है, पर इहनूं जे पुछो तां बस उही पुराने रोणे, तरक्की दी पौड़ी चढ़नी मेरी किस्मत च ही नहीं लिखी, ये तां गल पिया ढोल है जिहड़ा रो के भावें हस के वजाउणा ही पैंदा है। वो अक्सर अपने आप नूं दूजिआं दे टाकरे च छोटा छोटा घटिया घटिया ख्याल करदा है, पर फिर भी हर वेले अपने अंदरों कोई लुकवीं जी आवाज़ उहनूं सुनाई देंदी रहिंदी है। कोई ना दिसदी चीज़ उंगल उठा के उहनूं तकांदी रहिंदी है, ओह वेख तेरी मंजिल, पर हज़ार वारी वेखण ते वी कदी कुछ उहनूं दिखाई नहीं दिंदा। ਕਿਹੜੀ ਸਿੱਧੇ ਉਹਨੇ ਟੁਰਨਾ ਹੈ ਇਸ ਗੱਲ ਦਾ ਫੈਸਲਾ ਉਹ ਅੱਜ ਤੱਕ ਨਹੀਂ ਕਰ ਸਕਿਆ। ਕੁਝ ਬਣਨ ਦੀ ਆਵਾਜ਼ ਇਹ ਉਹਦੇ ਅੰਦਰ ਸ਼ਾਇਦ ਉਦੋਂ ਤੋਂ ਗੂੰਜਦੀ ਰਹਿੰਦੀ ਹੈ ਜਦ ਤੋਂ ਉਹਨੇ ਹੋਸ਼ ਸੰਭਾਲੀ ਹੈ। ਹਰ ਵੇਲੇ ਉਹਦੇ ਅੰਦਰ ਇੱਕ ਭੁੱਖ ਜਿਹੀ, ਇੱਕ ਡੰਝ ਜਿਹੀ ਜਿਵੇਂ ਚਿੱਲਾਂਦੀ ਰਹਿੰਦੀ ਹੈ।
अपने जीवन के बस इस हनेरे पुलाड़ चो सोटे मारदिया उहदा बालपण बीतिया जवानी आ पहुंची पर अजे भी वह अपने अंदर उही छोटेपण का उही अधूरेपण का बेओड़क अभावों का एहसास कर रहा है। ना नूं उहने सभे खेडां खेडियां वाली वरतों अज तीक जारी रखी है। जे कोई चंगा गवैया वेख्या झट उहदा शागिर्द जा बणिया। जे किसी मुशायरे च जाके कवियां दी मजलिस दा रस आया तां थोड़े चिर विच मदन कवियां च गिणिया जाण लग पिया। जे किसी रसाले च चंगीआं जज्बाती कहानियां पढ़ियां तां मदन होरी कहानी लेखक बण बैठे। किसी मैसमराइजर दे खेल डिठे तां सब छड छडा के मैसमरिज़म दे तजर्बे शुरू कर दिते। मुकदी गल कि मौसमां दी अदला बदली वांग हर छमाई बाद उहदे जीवन च कोई ना कोई नवां दौर शुरू हुंदा रहा पर अज तक पूरी तरह काबू किसी हुनर उत्ते नहीं पा सकिया। अज भी जे कोई उहदे समान नूं गौह नाल वेखे तां उहदे अटिकवें सुभाअ दे अनेकां सबूत दिखाई देणगे। किसी नुकरे जे पुराना वाजा पिया उहदे लागे एक ट्रंक शायद मुसवरी दे वैदिक आदि दीआं किताबां नाल भरिया पिया। अलमारी दे किवाड़खाने देखो तां साहित्यक किताबां रसालियां नाल भरे दिसणगे। ये तो छुट कई तरह दे लुहारे तरखाने हथियार किते मुसवरी वाले ईजलां चौकटे आदि किन्ना ही कुछ इस भानमती दे पटारे च भरिया पिया। संसारक हुनरां तो छुट मदन बहुत सारे परमार्थक हुनर सीखण विच भी कई वरी खराब कर चुका है। जे उस उत्ते दार्शनिक पुणे दी सनक सवार होई तां फिलासफी दीआं किताबां दे घोटे लगने शुरू हो गए। जद इस वलों तबीयत उकता गई तां वेदांत दा मसला फड़ बैठा ते वेदांत दे ग्रंथां विचों जो सच्चाईआं नजरी आईआं उहनां दे संचे च अपने आप नूं ढालणा शुरू कर दित्ता। काम क्रोध आदि नूं वस करन लई ਭੁੱਖਾਂ ਅਤੇ ਜਗਰਾਤੇ ਕੱਟਣੇ ਸ਼ੁਰੂ ਕਰ ਦਿੱਤੇ। ਮਨ ਨੂੰ ਵਾਸ਼ਨਾਵਾਂ ਤੋਂ ਦੂਰ ਰੱਖਣ ਲਈ ਹੱਠ ਯੋਗ ਦੀਆਂ ਸਮਾਧੀਆਂ ਲਾਉਣ ਲੱਗ ਪਿਆ। ਆਖਰ ਜਦ ਕਸ਼ਟਾਂ ਨੂੰ ਸਹਿੰਦਿਆਂ ਸਹਿੰਦਿਆਂ ਉਹਦਾ ਦਿਮਾਗ ਖੋਖਲਾ ਅਤੇ ਸਰੀਰ ਜਰਜਰਾ ਹੋਣ ਲੱਗਾ ਤਾਂ ਇਸ ਤਰ੍ਹਾਂ ਹੋ ਵੀ ਪਰਤ ਪਿਆ। ਵਿਆਹ ਅਤੇ ਗ੍ਰਸਥ ਜੀਵਨ ਬਾਰੇ ਉਹਦਾ ਫਲਸਫਾ ਕੁਝ ਇਹੋ ਜਿਹਾ ਹੀ ਵਿਲੱਖਣ ਹੈ। ਉਹ ਜੇ ਚਾਹੁੰਦਾ ਤਾਂ ਅੱਜ ਤੀਕ ਪਤੀ ਤੋਂ ਛੁੱਟ ਸ਼ਾਇਦ ਪਿਓ ਵੀ ਬਣ ਚੁੱਕਾ ਹੁੰਦਾ। ਮਾਂ ਪਿਓ ਦੇ ਜਿਉਂਦਿਆਂ ਵੀ ਅਤੇ ਉਹਨਾਂ ਦੀ ਮੌਤ ਤੋਂ ਬਾਅਦ ਵੀ ਉਸ ਲਈ ਇਹੋ ਜਿਹੇ ਕਈ ਮੌਕੇ ਪੈਦਾ ਹੋਏ। ਰਿਸ਼ਤੇਦਾਰਾਂ ਅਤੇ ਦੋਸਤਾਂ ਨੇ ਜ਼ੋਰ ਬਥੇਰਾ ਲਾਇਆ ਪਰ ਮਦਨ ਦੀਆਂ ਰੁਚੀਆਂ 'ਚ ਸ਼ਾਇਦ ਇਹੋ ਜਿਹੀ ਗੁੰਜਾਇਸ਼ ਹੀ ਨਹੀਂ ਸੀ। ਉਹ ਹਮੇਸ਼ਾ ਇਸ ਮਾਮਲੇ ਨੂੰ ਟਾਲਦਾ ਰਿਹਾ ਅਤੇ ਅੱਜ ਤੀਕ ਉਹਦਾ ਇਹੋ ਖਿਆਲ ਬਣਿਆ ਹੈ ਕਿ ਵਿਆਹ ਦੀ ਫਾਹੀ ਗਲ ਪਵਾ ਕੇ ਆਪਣੀ ਰੂਹਾਨੀ ਆਜ਼ਾਦੀ ਨੂੰ ਕੁਚਲ ਦੇਣਾ ਮਨੁੱਖ ਦੀ ਇਹੋ ਸਭ ਤੋਂ ਵੱਡੀ ਮੂਰਖਤਾ ਹੈ। ਕੁਦਰਤੋਂ ਹੀ ਜਦ ਆਦਮੀ ਆਪਣੀਆਂ ਰੁਚੀਆਂ ਦਾ ਆਪ ਮਾਲਕ ਹੈ ਤਾਂ ਫਿਰ ਕਿਉਂ ਕਿਸੇ ਹੋਰ ਨੂੰ ਇਹਨਾਂ ਦੀ ਮਾਲਕੀ ਦਾ ਦਾਅਵੇਦਾਰ ਬਣਾਵੇ। ਪਰ ਉਹਦਾ ਇਹ ਯਕੀਨ ਵੀ ਤਾਂ ਅਕਸਰ ਡਾਵਾਂਡੋਲ ਹੀ ਹੁੰਦਾ ਰਹਿੰਦਾ ਹੈ। ਮਾਸਟਰ ਮਦਨ ਦੀ ਜੀਵਨੀ ਨੂੰ ਪੜਚੋਲੀ ਨਜ਼ਰ ਨਾਲ ਵੇਖਿਆ ਇਹੋ ਜਾਪੇਗਾ ਕਿ ਕੁਦਰਤ ਦੇ ਕਾਰੀਗਰ ਨੇ ਉਹਨੂੰ ਬਣਾਉਣ ਵੇਲੇ ਸ਼ਾਇਦ ਉਹ ਸਾਰਾ ਚੂਰ ਭੂਰ ਵਰਤੋਂ 'ਚ ਲੈ ਆਉਂਦਾ ਹੋਏਗਾ ਜਿਹੜਾ ਅਨੇਕਾਂ ਵਿਅਕਤੀਆਂ ਨੂੰ ਬਣਾਉਣ ਤੋਂ ਬਾਅਦ ਉਸ ਕੋਲ ਬਚ ਗਿਆ ਸੀ। ਮਾਨਸਿਕ ਤੌਰ 'ਤੇ ਉਹ ਚਾਵਾਂ ਚੁੱਲ੍ਹਾ ਹੁੰਦਿਆਂ ਹੋਇਆਂ ਵੀ ਉਹਦੀ ਨਿੱਤ ਵਰਤੋਂ ਮਸ਼ੀਨ ਵਾਂਗ ਇਕਸਾਰ ਰਹਿੰਦੀ ਹੈ। ਜਿਸ ਵੇਲੇ ਜੋ ਕੁਝ ਅੱਜ ਕਰਦਾ ਤੁਹਾਨੂੰ ਨਜ਼ਰੀ ਆ ਰਿਹਾ ਹੈ ਇਸ ਵੇਲੇ ਇਹੋ ਕੁਝ ਅੱਜ ਤੋਂ ਮਹੀਨਾ ਪਹਿਲਾਂ ਵੀ ਕਰਦਾ ਦਿਸਿਆ ਹੋਏਗਾ ਅਤੇ ਅੱਜ ਤੋਂ ਮਹੀਨਾ ਬਾਅਦ ਵੀ ਜੇ ਉਹਨੂੰ ਵੇਖੋਗੇ ਤਾਂ ਠੀਕ ਉਸ ਸਮੇਂ ਉਹ ਕੁਝ ਕਰਦਾ ਤੁਹਾਨੂੰ ਨਜ਼ਰੀ ਆਏਗਾ। ਉਹਨੂੰ ਸਭ ਤੋਂ ਬਹੁਤੀ ਤਕਲੀਫ ਉਦੋਂ ਹੁੰਦੀ ਹੈ ਜਦ ਉਹਦੀ ਨਿੱਤ ਵਰਤੋਂ ਦੇ ਕਿਸੇ ਕੰਮ 'ਚ ਫਰਕ ਆ ਜਾਏ। ਇੱਧਰ ਕੁਝ ਦਿਨਾਂ ਤੋਂ ਜਾਂ ਕੁਝ ਹਫ਼ਤਿਆਂ ਤੋਂ ਮਦਨ ਆਪਣੇ ਆਪ 'ਚ ਇੱਕ ਸਖ਼ਤ ਬੇਆਰਾਮੀ ਦਾ ਅਨੁਭਵ ਕਰ ਰਿਹਾ ਜਿਸ ਕਰਕੇ ਕਈ ਵਾਰੀ ਉਹ ਇਸ ਤਰ੍ਹਾਂ ਚੁੰਝਲਾ ਉੱਠਦਾ ਮਾਨੋ ਆਪਣੇ ਲਈ ਕੋਈ ਭਾਰੀ ਸਜ਼ਾ ਤਜਵੀਜ਼ ਕਰ ਰਿਹਾ ਹੋਵੇ। ਸੂਰਜ ਨਿਕਲਣ ਤੋਂ ਪਹਿਲਾਂ ਹੀ ਉਹਨੂੰ ਨਿੱਤ ਕਿਰਿਆ ਤੋਂ ਵਿਹਲਾ ਹੋ ਜਾਣਾ ਚਾਹੀਦਾ ਹੈ ਤਾਂ ਹੀ ਉਹ ਇੱਕ ਮੀਲ ਪੈਦਲ ਚੱਲ ਕੇ ਸਕੂਲ ਪਹੁੰਚ ਸਕਦਾ। ਪਰ ਇੱਧਰ ਕਈਆਂ ਦਿਨਾਂ ਤੋਂ ਰੋਜ਼ ਹੀ ਪਛੜ ਜਾਂਦਾ ਹੈ, ਰੋਜ਼ ਹੀ ਨਵੇਂ ਸਿਰੇ ਪਛੜਨ ਦੇ ਕਾਰਨਾਂ ਉੱਤੇ ਪੜਚੋਲ ਸ਼ੁਰੂ ਕਰ ਦਿੰਦਾ। ਅੱਜ ਉਹ ਰੋਜ਼ ਨਾਲੋਂ ਕੁਝ ਸਵਖਤੇ ਜਾਗਿਆ ਸੀ। ਇਹ ਨਿਸ਼ਚਾ ਧਾਰ ਕੇ ਕਿ ਅੱਜ ਉਹਨੇ ਜ਼ਰੂਰ ਵਕਤ ਸਿਰ ਬਲਕਿ 5-10 ਮਿੰਟ ਪਹਿਲਾਂ ਹੀ ਸਕੂਲ ਪਹੁੰਚ ਜਾਣਾ ਹੈ। ਸ਼ੌਚ ਇਸ਼ਨਾਨ ਤੋਂ ਵਿਹਲਾ ਹੋ ਕੇ ਉਹਨੂੰ ਸਦਾ ਵਾਂਗ ਆਪਣੀ ਨੋਟਾਂ ਵਾਲੀ ਕਾਪੀ ਕੱਢੀ ਅਤੇ ਕਿਤਾਬ ਖੋਲ੍ਹ ਕੇ ਅੱਜ ਦੀ ਪੜ੍ਹਾਈ ਬਾਰੇ ਹਿਸਟਰੀ ਵਿੱਚੋਂ ਨੋਟ ਲਿਖਣ ਲੱਗਾ। ਇਸ ਕੰਮ ਲਈ ਉਹਨੇ ਰੋਜ਼ਾਨਾ 1/2 ਘੰਟਾ ਵਕਤ ਮੁਕਰਰ ਕੀਤਾ ਹੋਇਆ। ਡੂੰਘੀ ਖੋਜ ਕਰਨ 'ਤੇ ਉਹ ਇਸੇ ਨਤੀਜੇ 'ਤੇ ਪਹੁੰਚ ਚੁੱਕਾ ਸੀ ਕਿ ਜਿੰਨੀ ਵੀ ਵਾਧੂ ਦੇਰ ਉਹਨੂੰ ਲੱਗਦੀ ਹੈ ਇਹਨਾਂ ਨੋਟਾਂ ਦੇ ਸਮੇਂ ਹੀ ਲੱਗ ਜਾਂਦੀ ਹੈ।
ਪਿਛਲੇ ਦਿਨਾਂ ਤੋਂ ਰੋਜ਼ ਹੀ ਇਸ 30 ਮਿੰਟਾਂ ਦੀ ਗਿਣਤੀ ਵਿੱਚ ਵਾਧਾ ਹੁੰਦਾ ਚਲਾ ਜਾ ਰਿਹਾ ਹੈ। 30 ਤੋਂ 40, 40 ਤੋਂ 50 ਤੇ ਹੁੰਦਿਆਂ ਹੁੰਦਿਆਂ ਇਹ ਗਿਣਤੀ ਕਈ ਵਾਰ 60 ਤੇ ਜਾ ਟਿਕਦੀ ਹੈ। ਅਤੇ ਅੱਜ ਜਦੋਂ ਨੋਟ ਲਿਖਣ ਲਈ ਬੈਠਾ ਤਾਂ ਦਿਲ ਨਾਲ ਫੈਸਲਾ ਕਰਕੇ ਕਿ ਭਾਵੇਂ ਕੁਝ ਵੀ ਹੋ ਜਾਏ 30 ਤੋਂ 31 ਮਿੰਟ ਉਹਨੇ ਨਹੀਂ ਹੋਣ ਦੇਣੇ। ਇਸੇ ਕਰਕੇ ਮੇਜ਼ ਦੇ ਪਰਲੇ ਸਿਰੇ ਪਏ ਹੋਏ ਟਾਈਮ ਪੀਸ ਨੂੰ ਸਰਕਾ ਕੇ ਉਹਨੇ ਆਪਣੇ ਨੇੜੇ ਕਰ ਲਿਆ। ਹਿਸਟਰੀ ਦੀ ਕਿਤਾਬ ਖੋਲ੍ਹਣ ਤੋਂ ਪਹਿਲਾਂ ਇੱਕ ਵਾਰੀ ਉਹਨੇ ਉਹ ਸਾਰਾ ਮਜ਼ਮੂਨ ਦਿਲ 'ਚ ਦੁਹਰਾਇਆ ਜਿਹੜਾ ਕੱਲ੍ਹ ਉਹ ਕਲਾਸ 'ਚ ਪੜ੍ਹਾ ਚੁੱਕਾ ਸੀ। ਲਾਰਡ ਐਮਰਸ ਬਰਮੀਆਂ ਨਾਲ ਲੜਾਈ ਜਿੱਤੀ, ਭਰਤਪੁਰ ਦਾ ਕਿਲ੍ਹਾ ਫਤਿਹ। ਹੈਂ, ਇਹ ਬੁੱਢਾ ਲੰਗੂਰ ਰੋਜ਼ ਇਸ ਵੇਲੇ ਆ ਮਰਦਾ ਹੈ? ਅਤੇ ਮਾਸਟਰ ਮਦਨ ਨੂੰ ਪਤਾ ਹੀ ਨਾ ਲੱਗਾ ਕਿਹੜੇ ਵੇਲੇ ਉਹਦਾ ਧਿਆਨ ਹਿਸਟਰੀ ਦੇ ਮਜ਼ਮੂਨ 'ਚ ਉੱਖੜ ਕੇ ਬੂਹੇ ਉੱਪਰਲੇ ਸਿੱਖਾਂ ਵਾਲੇ ਰੋਸ਼ਨਦਾਨ 'ਚੋਂ ਲੰਘਦਾ ਹੋਇਆ ਸਾਹਮਣੇ ਘਰ ਦੀ ਬਾਰੀ 'ਚ ਜਾ ਅਟ ਗਿਆ, ਜਿੱਥੇ ਇੱਕ ਆਬਨੂਸੀ ਰੰਗ ਦਾ ਬੁੱਢਾ ਸੰਗੀਤ ਮਾਸਟਰ ਕੁਰਸੀ ਨਾਲ ਨਵਾਬਾਂ ਵਾਂਗ ਢਾਸਣਾ ਲਾਈ ਬੈਠਾ ਸੀ ਅਤੇ ਉਹਦੇ ਗੋਡੇ ਪਾਸ ਇੱਕ ਪਤਲੀ ਗੋਰੀ ਮੁਟਿਆਰ ਬੈਠੀ ਵਾਜਾ ਸਿੱਖ ਰਹੀ ਸੀ। ਕੁੜੀ ਦੇ ਨਕਸ਼ੇ ਜਿੰਨੇ ਦਿਲ ਖਿੱਚਵੇਂ ਸਨ, ਉਨੇ ਹੀ ਉਸ ਬੁੱਢੇ ਉਸਤਾਦ ਦੇ ਮੋਟੇ ਅਤੇ ਬੇਸੁਰੇ। ਡਬਲ ਰੋਟੀ ਵਾਂਗ ਫੁੱਲਿਆ ਹੋਇਆ ਉਹਦਾ ਚਿਹਰਾ, ਠੋਡੀ ਹੇਠ ਢਿਲਕਿਆ ਹੋਇਆ ਮਾਸ ਦਾ ਇੱਕ ਲੋਥੜਾ, ਕਬਾੜੀ ਪਾਸੋਂ ਖਰੀਦਿਆ ਹੋਇਆ ਲੰਮਾ ਅਤੇ ਬੇਮੇਚਾ ਉਹਦਾ ਕੋਟ, ਜਿਹਦਾ ਰੰਗ ਇੰਨ ਬਿੰਨ ਉਹਦੇ ਚਿਹਰੇ 'ਤੇ ਹੱਥਾਂ ਨਾਲ ਮਿਲਦਾ ਸੀ, ਵੇਖ ਵੇਖ ਕੇ ਮਾਸਟਰ ਮਦਨ ਦਾ ਦਿਲ ਜਿਵੇਂ ਭੜਥਾਈ ਹੋਈ ਜਾਂਦਾ ਸੀ। ਉਹ ਝੱਟ ਹੀ ਆਪਣੀ ਨਜ਼ਰ ਨੂੰ ਰੋਸ਼ਨਦਾਨ ਵੱਲੋਂ ਮੋੜ ਕੇ ਕਿਤਾਬ 'ਚ ਗੱਡਦਾ ਹੋਇਆ ਸੋਚਣ ਲੱਗਾ, ਉੱਧਰ ਮੈਂ ਕੀ ਵੇਖ ਰਿਹਾ, ਕਿਉਂ ਵੇਖ ਰਿਹਾ? ਕਿ ਉਸ ਬੁੱਢੇ ਗਵੱਈਏ ਨੇ ਮੇਰੀ ਕੋਈ ਖੁਨਾਮੀ ਕੀਤੀ ਹੈ ਜੋ ਨਾਹਕ ਮੈਂ ਉਹਦੇ ਉੱਤੇ ਦੰਦੀਆਂ ਪੀ ਰਿਹਾ? ਉਹਨੇ ਫਿਰ ਨੋਟ ਲਿਖਣੇ ਸ਼ੁਰੂ ਕੀਤੇ, ਪਰ ਲਿਖਦਿਆਂ ਲਿਖਦਿਆਂ ਫਿਰ ਉਹ ਇੱਕ ਤਰਕ ਉਹਦੇ ਅੰਦਰ ਕਿਸੇ ਨੁੱਕਰੋਂ ਹੌਲੀ ਦੇ ਕੇ ਬੋਲ ਉੱਠੀ ਕਿ ਤੂੰ ਸਿਰਫ ਉਸ ਬੁੱਢੇ ਮਾਸਟਰ ਵੱਲ ਹੀ ਵੇਖ ਰਿਹਾ ਸੈਂ। ਮਦਨ ਨੂੰ ਜਾਪਿਆ ਜਿਵੇਂ ਉਹਦੇ ਅੰਦਰ ਬੈਠਾ ਕੋਈ ਸ਼ਰਾਰਤੀ ਵਿਦਿਆਰਥੀ ਉਹਦੀਆਂ ਸਾਂਗਾਂ ਲਾ ਰਿਹਾ ਹੈ। ਉਹ ਆਪਣੀ ਤਰਕ ਦੇ ਜਵਾਬ 'ਚ ਆਪਣੇ ਅੰਦਰੋਂ ਬੋਲ ਉੱਠਿਆ, ਇਹ ਬਿਲਕੁਲ ਗਲਤ ਹੈ ਕਿ ਮੈਂ ਹੋਰ ਕਿਸੇ ਵੱਲ ਵੇਖ ਰਿਹਾ ਸਾਂ, ਜਦਕਿ ਮੈਂ ਚੰਗੀ ਤਰ੍ਹਾਂ ਜਾਣਦਾ ਕਿ ਉੱਥੇ ਮੇਰੇ ਵੇਖਣ ਲਈ ਹੋਰ ਕੁਝ ਵੀ ਨਹੀਂ ਸੀ। ਪੈਨਸਿਲ ਮੇਜ਼ 'ਤੇ ਰੱਖ ਕੇ ਉਹਨੇ ਦੋਵੇਂ ਬਾਹਾਂ ਅਤੇ ਸਿਰ ਉੱਚੀਆਂ ਕਰਕੇ ਇੱਕ ਅੰਗੜਾਈ ਲਈ ਅਤੇ ਗਰਦਨ ਨੇ ਬੇਮਲੂਮੇ ਹੀ ਉਹਦੇ ਸਿਰ ਨੂੰ ਫਿਰ ਉਹ ਸਿੱਖਾਂ ਵਾਲੇ ਰੋਸ਼ਨਦਾਨ ਵੱਲ ਮੋੜ ਦਿੱਤਾ। ਬੁੱਢਾ ਮਾਸਟਰ ਆਪਣੀਆਂ ਮੋਟੀਆਂ ਕਾਲੀਆਂ ਉਂਗਲਾਂ ਵਿਚਾਲੇ ਉਹਦੀ ਗੋਰੀ ਪਤਲੀ ਉਂਗਲ ਫੜ ਕੇ ਵਾਜੇ ਦੀਆਂ ਸੁਰਾਂ ਉੱਤੇ ਫੇਰਦਾ ਹੋਇਆ ਇੱਕ ਸਰਗਮ ਕਢਾ ਰਿਹਾ ਸੀ। ਮਦਨ ਦਾ ਦਿਲ ਕੀਤਾ ਸਾਹਮਣੇ ਪਈ ਹੋਈ ਹਿਸਟਰੀ ਦੀ ਮੋਟੀ ਕਿਤਾਬ ਚੁੱਕ ਕੇ ਉਸ ਬੁੱਢੜ ਦੇ ਮੂੰਹ 'ਤੇ ਮਾਰੇ। ਕੀ ਉਹ ਨਾਦਾਨ ਬੱਚੀ ਹੈ ਜਿਹਦੀ ਉਂਗਲ ਫੜ ਕੇ ਉਹਨੂੰ ਸਰਗਮ ਸਿਖਾ ਰਹੇ? ਸਾਹਮਣੇ ਘਰ ਦੀ ਉਹ ਕੁੜੀ ਲਗਭਗ ਰੋਜ਼ ਹੀ ਸਕੂਲੀ ਕਿਤਾਬਾਂ ਦਾ ਭਾਰੀ ਥੱਬਾ ਹਿੱਕ ਨਾਲ ਲਾਈ ਆਪਣੇ ਘਰ ਤੋਂ ਨਿਕਲ ਕੇ ਉਹਦੇ ਬੂਹੇ ਅੱਗੋਂ ਲੰਘਿਆ ਕਰਦੀ ਸੀ, ਜਿਹਨੂੰ ਸ਼ੁਰੂ ਸ਼ੁਰੂ ਵਿੱਚ ਤਾਂ ਮਦਨ ਸਧਾਰਨ ਨਜ਼ਰ ਨਾਲ ਹੀ ਵੇਖ ਛੱਡਦਾ, ਪਰ ਮਗਰੋਂ ਉਹਦੀ ਫਲਸਫੀ ਜਾਂ ਕਲਾਤਮਕ ਬਿਰਤੀ ਵਿੱਚੋਂ ਸਵਾਲ ਜਿਹਾ ਉੱਠਣ ਲੱਗਦਾ, ਆਖਰ ਉਹ ਕਿਹੜਾ ਨਕਸ਼ ਹੈ ਜਿਹਨੇ ਕੁੜੀ ਦੇ ਸਮੁੱਚੇ ਚਿਹਰੇ ਨੂੰ ਚੰਦਰਮਾ ਦੇ ਟੁਕੜੇ ਵਾਂਗ ਚਮਕਾ ਰੱਖਿਆ ਹੈ? ਫਿਰ ਸੋਚਦਾ, ਇਹ ਅਕਸਰ ਮੇਰੇ ਬੂਹੇ ਨਾਲ ਖਹਿਕੀ ਕਿਉਂ ਲੰਘਦੀ ਹੈ? ਅਤੇ ਫਿਰ ਲੰਘਣ ਤੋਂ ਛੁੱਟ ਕਦੀ ਕਦੀ ਅੰਦਰ ਝਾਤੀ ਵੀ ਤਾਂ ਮਾਰ ਜਾਂਦੀ ਹੈ ਕਿ ਇਹਦਾ ਕਾਰਨ ਕਿਤੇ ਇਹ ਤਾਂ ਨਹੀਂ ਕਿ ਇੱਥੇ ਆ ਕੇ ਮਦਨ ਦੀ ਦਲੀਲ ਦੀ ਧਾਰ ਜਿਵੇਂ ਖੁੰਡੀ ਹੋ, ਉਹ ਸ਼ਾਇਦ ਕੁਝ ਚਿਰ ਲਈ ਭੁੱਲ ਹੀ ਜਾਂਦਾ ਕਿ ਉਹ ਕੀ ਸੋਚ ਰਿਹਾ ਸੀ। ਵਰਤਮਾਨ ਉਹਦਾ ਭੂਤਕਾਲ 'ਚ ਬਦਲ ਜਾਂਦਾ, ਜਿੱਥੇ ਉਹ ਆਪਣੇ ਆਪ ਨੂੰ ਕੋਈ ਨਵੀਨ ਢੰਗ ਦਾ ਗੀਤ ਗਾ ਰਿਹਾ ਅਨੁਭਵ ਕਰਦਾ, ਅਤੇ ਨਾਲ ਹੀ ਅਨੁਭਵ ਕਰਦਾ ਕਿ ਸਾਹਮਣੇ ਮਕਾਨ ਦੀ ਬਾਰੀ ਵਿੱਚੋਂ ਸਿਰ ਕੱਢ ਕੇ ਕੋਈ ਉਹਦੀਆਂ ਗਾਈਆਂ ਹੋਈਆਂ ਤੁਕਾਂ ਨੂੰ ਦਿਲਚਸਪੀ ਨਾਲ ਸੁਣ ਰਿਹਾ ਹੈ। ਜਿਉਂ ਜਿਉਂ ਇਹ ਖਿਆਲ ਉਹਦੇ ਅੰਦਰ ਯਕੀਨੀ ਰੰਗ 'ਚ ਪ੍ਰਗਟ ਹੋਈ ਜਾਂਦਾ, ਉਹਦੇ ਖਿਆਲ ਗੀਤ ਵਿੱਚ ਬੁਲੰਦੀ ਦੇ ਅਤੇ ਸਵਾਦ ਭਰਦਾ ਜਾਂਦਾ। ਨੋਟ ਲੈਂਦਿਆਂ ਲੈਂਦਿਆਂ ਮਦਨ ਦੇ ਕੰਨਾਂ 'ਚ ਇੱਕ ਮਿੱਠੀ ਸੁਰੀਲੀ ਅਤੇ ਦੂਜੀ ਮੋਟੀ ਬੇਰਸ ਆਵਾਜ਼ ਕਿਸੇ ਗੀਤ ਨੂੰ ਇੱਕੋ ਲੈਚ ਉਚਾਰਦੀਆਂ ਸੁਣਾਈ ਦਿੱਤੀਆਂ। ਉਸਨੂੰ ਕੁਦਰਤ ਦੇ ਸੰਨਿਆਮ 'ਤੇ ਚੁੰਝਲਾਟ ਹੋਣ ਲੱਗੀ, ਕਿੰਨਾ ਬੇਜੋੜ ਹੈ ਇਹ ਰੂਪ ਅਤੇ ਕੁਰੂਪਤਾ ਦਾ ਸਾਥ। ਇਸ ਬੁੱਢੇ ਪਾਜੀ ਨੂੰ ਸ਼ਰਮ ਨਹੀਂ ਆਉਂਦੀ ਇਸ ਤਰ੍ਹਾਂ ਸੁੰਦਰਤਾ ਦਾ ਨਿਰਾਦਰ ਕਰਦਿਆਂ? ਓਹ, ਮੈਂ ਅੱਜ ਫਿਰ ਕਿੰਨਾ ਹੀ ਵਕਤ ਜ਼ਾਇਆ ਕਰਤਾ। ਇਹ ਖਿਆਲ ਆਉਂਦਿਆਂ ਹੀ ਉਹਨੇ ਦਬਾ ਦਬ ਹਿਸਟਰੀ ਦੇ ਵਰਕੇ ਖੋਲ੍ਹਣੇ ਸ਼ੁਰੂ ਕਰ ਦਿੱਤੇ। ਗੈਰ ਇਰਾਦੀ ਤੌਰ 'ਤੇ ਉਹਦੀ ਨਜ਼ਰ ਕਿਤਾਬ ਦੇ ਇੱਕ ਵਰਕੇ 'ਤੇ ਜੰਮ ਗਈ। ਕਿੰਨਾ ਚਿਰ ਉਹ ਲਾਰਡ ਮੈਟਕਾਫ ਦੇ ਫੁੱਲੇ ਹੋਏ ਚਿਹਰੇ 'ਤੇ ਉਹਦੀ ਠੋਡੀ ਹੇਠ ਲਮਕਦੇ ਮਾਸ ਦੇ ਲੋਥੜੇ ਨੂੰ ਨਫ਼ਰਤ ਨਾਲ ਤੱਕਦਾ ਰਿਹਾ। ਤਸਵੀਰ ਦਾ ਟਾਕਰਾ ਸਾਹਮਣੇ ਵਾਲੇ ਮਿਊਜ਼ਿਕ ਮਾਸਟਰ ਨਾਲ ਕਰਦਾ ਹੋਇਆ ਉਹ ਸੋਚਣ ਲੱਗਾ, ਰੰਗ ਦੇ ਫਰਕ ਨੂੰ ਜੇ ਛੱਡ ਦਿੱਤਾ ਜਾਏ ਤਾਂ ਬਿਲਕੁਲ ਇਹ ਤਸਵੀਰ ਉਸ ਸੰਡੇ ਵਾਂਗ
ਅੜਾ ਰਹੇ ਬੁੱਢੇ ਵਰਗੀ ਹੈ। ਕਿਸ ਤਰ੍ਹਾਂ ਫਿੱਟੇ ਹੋਏ ਸਾਹਣ ਵਾਂਗ ਤੱਕ ਰਿਹਾ, ਜਿੱਕਣ ਕਿਤਾਬ ਦੇ ਵਰਕੇ ਤੋਂ ਉੱਠ ਕੇ ਖਾ ਹੀ ਜਾਏਗਾ ਕਿਸੇ ਨੂੰ। ਉਹਦੀ ਨਜ਼ਰ ਮੇਜ਼ ਉੱਤੇ ਟਿਕ ਟਿਕ ਕਰ ਰਹੇ ਟਾਈਮ ਪੀਸ ਉੱਤੇ ਜਾ ਪਈ। ਉਹ ਤਿਲ ਮਿਲਾ ਉੱਠਿਆ, ਮੈਂ ਫਿਰ ਫਜ਼ੂਲ ਗੱਲਾਂ 'ਚ ਵਕਤ ਜ਼ਾਇਆ ਕਰ ਰਿਹਾ। ਅਤੇ ਉਹਨੇ ਦਬਾ ਦਬ ਕਾਪੀ 'ਚ ਨੋਟ ਲਿਖਣੇ ਸ਼ੁਰੂ ਕੀਤੇ। ਲਾਰਡ ਮੈਟਕਾਫ ਦਾ ਹਾਲ, ਵਿਲੀਅਮ ਬੈਂਟਿਕ ਤੋਂ ਬਾਅਦ ਲਾਰਡ ਮੈਟਕਾਫ ਹਿੰਦੁਸਤਾਨ ਦਾ ਗਵਰਨਰ ਜਨਰਲ ਬਣ ਕੇ ਆਇਆ। ਉਹਨੇ ਅਖਬਾਰ 'ਤੇ ਪ੍ਰੈਸ 'ਤੇ ਪਾਬੰਦੀਆਂ ਹਟਾਈਆਂ। ਨੋਟ ਲਿਖਦਾ ਹੋਇਆ ਉਹ ਨਾਲੋਂ ਨਾਲ ਸੋਚੀ ਜਾ ਰਿਹਾ ਸੀ, ਇਹੋ ਜਿਹੀ ਮਨਹੂਸ ਸ਼ਕਲ ਵਾਲੇ ਗਵਰਨਰ ਜਨਰਲ ਪਾਸੋਂ ਕੀ ਕਿਸੇ ਚੰਗਿਆਈ ਦੀ ਆਸ ਹੋ ਸਕਦੀ ਹੈ। ਜ਼ਰੂਰ ਇਹਨੇ ਕਿਸੇ ਪੋਲੀਟੀਕਲ ਗਰਜ਼ ਨੂੰ ਮੁੱਖ ਰੱਖ ਕੇ ਅਖਬਾਰਾਂ ਤੋਂ ਪਾਬੰਦੀਆਂ ਹਟਾਈਆਂ ਹੋਣਗੀਆਂ, ਅਤੇ ਫਿਰ ਇਤਿਹਾਸਕਾਰਾਂ ਨੇ ਅੰਗਰੇਜ਼ਾਂ ਦੀ ਝੋਲੀ ਚੁੱਕਣ ਲਈ ਉਹਦੀ ਸ਼ਲਾਘਾ ਕਰਤੀ ਹੋਏਗੀ। ਕਿਹੜੇ ਵੇਲੇ ਫਿਰ ਉਹਦੀ ਨਜ਼ਰ ਕਿਤਾਬ 'ਤੇ ਕਾਪੀ 'ਚੋਂ ਨਿਕਲ ਕੇ ਉਸੇ ਸਾਹਮਣੀ ਬਾਰੀ 'ਚ ਜਾ ਅਟਕੀ। ਉਹਨੂੰ ਖਿਆਲ ਤੱਕ ਨਹੀਂ ਸੀ, ਹਾਰਮੋਨੀਅਮ ਦੀ ਪੰਚਮ ਸੁਰ ਨਾਲ ਰਲ ਕੇ ਹੁਣ ਕੇਵਲ ਕੁੜੀ ਦੀ ਆਵਾਜ਼ ਸੁਣਾਈ ਦੇ ਰਹੀ ਸੀ, ਬੰਸੀ ਬਜਾਵਤ ਕੁੰਜਨ ਮੇ ਮੇਰੇ ਬਾਂਕੇ ਸਾਂਵਰੀਆ। ਸੁਣਦਿਆਂ ਸੁਣਦਿਆਂ ਗੁੱਸੇ ਨਾਲ ਮਦਨ ਦੀਆਂ ਨਾੜਾਂ ਫਰਕਣ ਲੱਗ ਪਈਆਂ। ਉਹ ਦਿਲ 'ਚ ਸ਼ਾਇਦ ਮਿਊਜ਼ਿਕ ਮਾਸਟਰ ਨੂੰ ਗਾਣਾ ਕੱਢ ਰਿਹਾ ਸੀ। ਕੰਬਖਤ ਨੂੰ ਗਾਣਾ ਵੀ ਚੱਜ ਦਾ ਕੋਈ ਨਹੀਂ ਲੱਭਦਾ, ਉਹੀ ਲੈ ਬਹਿੰਦਾ ਹੈ ਰੋਜ਼ ਰੋਜ਼ 18ਵੀਂ ਸਦੀ ਦੇ ਗਾਣੇ। ਇੰਨਾ ਵੀ ਪਤਾ ਨਹੀਂ ਸੂ ਕਿ ਦੁਨੀਆ ਅੱਜ ਅਕਲ ਅਤੇ ਇਲਮ ਦੇ ਜ਼ੋਰ ਨਾਲ ਕਿੱਥੇ ਦੀ ਕਿੱਥੇ ਪਹੁੰਚ ਗਈ ਹੈ, ਅਤੇ ਇਸ ਦਾ ਕ੍ਰਿਸ਼ਨ ਅਜੇ ਦੀ ਇੱਕ ਬੰਸਰੀ ਫੜੀ ਕੂੰਜਾਂ 'ਚ ਉਲਝਿਆ ਫਿਰਦਾ। ਇਸ ਕੋਲੋਂ ਕੋਈ ਪੁੱਛੇ ਵੀ ਅਕਲ ਦੀ ਮਾਰ ਤੈਨੂੰ, ਜੇ ਤੂੰ ਗਾਣਾ ਹੀ ਸਿਖਾਉਣਾ ਹੈ ਤਾਂ ਕੋਈ ਚੱਜ ਦਾ ਤਾਂ ਸਿਖਾ ਲਓ ਵਿਚਾਰੀ ਨੂੰ, ਕੋਈ ਦੇਸ਼ ਭਗਤੀ ਦਾ ਜਾਂ ਪਿਆਰ ਮੁਹੱਬਤ ਦਾ ਗੀਤ। ਜੇ ਤੈਨੂੰ ਨਹੀਂ ਯਾਦ ਤਾਂ ਕਿ ਤੂੰ ਸਿੱਖ ਲੈ ਕਿਸੇ ਕੋਲੋਂ, 5-10 ਭਲਾ ਹੀ ਕੀ ਹੋਇਆ 20ਵੀਂ ਸਦੀ 'ਚ ਬੇਸੁਰਾ ਰਾਗ। ਇੱਧਰ ਉਹਦੇ ਹਿਰਦੇ ਦੀ ਸਕਰੀਨ ਉੱਤੇ ਗੀਤ ਦੀਆਂ ਤੁਕਾਂ ਦੇ ਨਾਲ ਨਾਲ ਕ੍ਰਿਸ਼ਨ ਦੇ ਰਾਸ ਮੰਡਲ ਦੀਆਂ ਫਿਲਮ ਚੱਲ ਰਹੀ ਸੀ, ਅਤੇ ਉੱਧਰ ਪਤਾ ਨਹੀਂ ਕਿਹੜੇ ਵੇਲੇ ਉਹਦੀਆਂ ਅੱਖਾਂ ਸਾਹਮਣੇ ਮਕਾਨ ਦੀ ਬਾਰੀ ਦੇ ਵਧਾ ਵਾਲੇ ਥਾਂ 'ਤੇ ਗੱਡੀਆਂ ਗਈਆਂ। ਚਿੱਟੇ ਪਲਸਤਰ ਉੱਤੇ ਨੀਲੀ ਸਿਆਹੀ ਦਾ ਇੱਕ ਵੱਡਾ ਸਾਰਾ ਫੈਲਿਆ ਹੋਇਆ ਧੱਬਾ ਸੀ, ਇਹ ਸ਼ਾਇਦ ਕਦੀ ਕੋਈ ਦੁਆ 'ਤੇ ਸੁੱਤੇ ਡਿੱਗ ਕੇ ਟੁੱਟ ਗਈ ਹੋਏਗੀ। ਇਸ ਖਿੰਡੀ ਹੋਈ ਸਿਆਹੀ ਦੇ ਦਾਗ ਵਿੱਚੋਂ ਮਾਸਟਰ ਮਦਨ ਨੂੰ ਜਿਵੇਂ ਕਿਸੇ ਚਿੱਤਰਕਾਰ ਦੀ ਕੋਈ ਸੂਖਮ ਰਚਨਾ ਦਿਖਾਈ ਦੇ ਰਹੀ ਸੀ। ਕੋਈ ਭਲਾ ਜਿਹਾ ਚਿਹਰਾ ਉਸ ਉੱਤੇ ਦੋ ਮੋਟੀਆਂ ਕਾਲੀਆਂ ਅੱਖਾਂ, ਅਤੇ ਉਹਨਾਂ 'ਚ ਕੋਈ ਉੱਡਦਾ ਉੱਡਦਾ ਸੁਪਨਾ। ਉਹ ਸੋਚੀ ਜਾਂਦਾ, ਸਿਆਹੀ ਦੇ ਇਸ ਦਾਗ ਨੂੰ ਮੈਂ ਅੱਗੇ ਵੀ ਤਾਂ ਕਈ ਵਾਰੀ ਇਸ ਥਾਂ ਵੇਖ ਚੁੱਕਾਂ, ਇਹ ਚਿਹਰਾ ਅੱਗੇ ਤਾਂ ਕਦੀ ਨਹੀਂ ਸੀ ਦਿਸਿਆ। ਟਾਈਮ ਪੀਸ ਉੱਤੇ ਨਜ਼ਰ ਪੈਂਦਿਆਂ ਉਹ ਫਿਰ ਆਪਣੇ ਆਪ ਉੱਤੇ ਖਿਝਿਆ, ਮੈਂ ਕਿੰਨਾ ਬੇਵਕੂਫ ਹਾਂ, ਇਹੋ ਜਿਹੀਆਂ ਬੇਮਤਲਬ ਸੋਚਾਂ ਵਿੱਚ ਹੀ ਤਾਂ ਰੋਜ਼ ਮੇਰਾ ਵਕਤ ਖਰਾਬ ਹੋ ਜਾਂਦਾ ਹੈ। ਮੁੜ ਹਿਸਟਰੀ ਦੇ ਸਫ਼ਿਆਂ ਦੀ ਪੜਚੋਲ ਸ਼ੁਰੂ ਹੋ ਗਈ। ਉਹੀ ਮੋਟੇ ਭੱਦੇ ਲਾਰਡ ਮੈਟਕਾਫ ਦੀ ਤਸਵੀਰ ਟੀਰੀਆਂ ਅੱਖਾਂ ਨਾਲ ਉਸ ਵੱਲ ਤੱਕ ਰਹੀ ਸੀ, ਨਾਲ ਹੀ ਤਸਵੀਰ ਨਾਲ ਮਿਲਦਾ ਜੁਲਦਾ ਮਿਊਜ਼ਿਕ ਮਾਸਟਰ ਦਾ ਚਿਹਰਾ ਉਹਦੇ ਸਾਹਮਣੇ ਫਿਰਨ ਲੱਗਾ। ਉਹਨੇ ਕਾਪੀ 'ਚ ਲਿਖੇ ਹੋਏ ਨੋਟਾਂ ਨੂੰ ਧਿਆਨ ਨਾਲ ਵੇਖ ਕੇ ਉਹਨਾਂ ਨੂੰ ਦੁਹਰਾਉਣਾ ਸ਼ੁਰੂ ਕੀਤਾ। ਵਿਲੀਅਮ ਬੈਂਟਿਕ ਤੋਂ ਬਾਅਦ ਇਹਨੇ ਸਭ ਤੋਂ ਵੱਡਾ ਕੰਮ, ਅਤੇ ਨੋਟ ਪੜ੍ਹਦਿਆਂ ਪੜ੍ਹਦਿਆਂ ਉਹਨੂੰ ਚੇਤਾ ਆ ਗਿਆ, ਅੱਜ ਜਿਹੜਾ ਸਬਕ ਉਸ ਪੜ੍ਹਾਉਣਾ ਉਹ ਵਿੱਚੋਂ ਹੀ ਛੱਡ ਗਿਆ। ਕੱਲ੍ਹ ਜੋ ਉਹਨੇ ਲਾਰਡ ਐਮਹਰਸਟ ਦਾ ਹਾਲ ਪੜ੍ਹਾਇਆ ਸੀ, ਅੱਜ ਤਾਂ ਵਾਰੀ ਹੋਈ ਲਾਰਡ ਬੈਂਟਿਕ ਦੀ। ਅਤੇ ਲਿਖੇ ਹੋਏ ਨੋਟਾਂ ਉੱਤੇ ਲਕੀਰ ਫੇਰ ਕੇ ਉਹਨੇ ਨਵੇਂ ਸਿਰੇ ਲਿਖਣੇ ਸ਼ੁਰੂ ਕੀਤੇ। ਬੈਂਟਿਕ 1828 ਨੂੰ ਹਿੰਦੁਸਤਾਨ ਦਾ ਗਵਰਨਰ ਜਨਰਲ ਬਣ ਕੇ ਆਇਆ, 1835 ਤੱਕ ਰਿਹਾ। ਉਹ ਪ੍ਰਸਿੱਧ ਬੰਗਾਲੀ ਸੁਧਾਰਕ ਰਾਜਾ ਰਾਮ ਮੋਹਨ ਰਾਏ ਦੇ ਅਤੇ ਪੰਜਾਬ ਦੇ ਸਿੱਖ ਹੁਕਮਰਾਨ ਮਹਾਰਾਜਾ ਰਣਜੀਤ ਸਿੰਘ ਦਾ ਸਮਕਾਲੀ ਸੀ। ਉਹਨੇ ਹਿੰਦੁਸਤਾਨ 'ਚ ਪਹਿਲਾਂ ਪ੍ਰੈਸ ਅਤੇ ਅਖਬਾਰ ਦਾ ਰਿਵਾਜ ਚਲਾਇਆ। ਉਸ ਸਮੇਂ 'ਚ ਟਾਡ ਨਹਿਰੂ ਰਾਜਪੂਤਾਨੇ ਦਾ ਅਤੇ ਐਲਫਿਨਸਨ ਨੇ ਹਿੰਦ ਦਾ ਪ੍ਰਸਿੱਧ ਇਤਿਹਾਸ ਲਿਖਿਆ। ਅਖੀਰ ਜਦ ਮਾਸਟਰ ਮਦਰ ਨੇ ਇਸ ਕੰਮ ਨੂੰ ਖਤਮ ਕਰਕੇ ਟਾਈਮ ਪੀਸ ਵੱਲ ਤੱਕਿਆ, ਉਹਨੂੰ ਪਤਾ ਲੱਗਿਆ ਇੰਨੀ ਚੌਕਸੀ ਕਰਨ 'ਤੇ ਵੀ ਉਹਨੇ ਇਸ ਕੰਮ ਲਈ ਕਿੰਨਾ ਹੀ ਵਾਧੂ ਵਕਤ ਖਰਚ ਕਰ ਦਿੱਤਾ ਸੀ। ਅਤੇ ਜਦ ਉਹ ਛੇਤੀ ਛੇਤੀ ਕੱਪੜੇ ਪਾਉਣ 'ਚ ਰੁੱਝਾ ਹੋਇਆ ਸੀ ਤਾਂ ਉਹਨੂੰ ਖਿਆਲ ਆਇਆ ਕਿ ਉਹਨਾਂ ਰੋਸ਼ਨਦਾਨ ਅੱਗੇ ਕੋਈ ਕੱਪੜਾ ਤਾਣ ਦਿੱਤਾ ਜਾਏ, ਪਰ ਅੱਗੇ ਹੀ ਦੇਰ ਹੋ ਚੁੱਕੀ ਸੀ। ਸੋ ਆਪਣੀ ਤਜਵੀਜ਼ ਨੂੰ ਸਿਰੇ ਚੜਾਉਣ ਦਾ ਕੰਮ ਕਿਸੇ ਹੋਰ ਵੇਲੇ 'ਤੇ ਛੱਡ ਕੇ ਉਹ ਕਮਰੇ 'ਚੋਂ ਬਾਹਰ ਨਿਕਲਿਆ ਅਤੇ ਬੂਹੇ ਨੂੰ ਜੰਦਰਾ ਲਾ ਕੇ ਤੇਜ਼ ਕਦਮੀ ਸਕੂਲ ਵੱਲ ਤੁਰ ਪਿਆ। ਜਦ ਤੱਕ ਉਹ ਮਹੱਲੇ ਦਾ ਮੋੜ ਨਾ ਮੁੜ ਪਿਆ, ਉਹ ਆਵਾਜ਼ ਬੰਸੀ ਬਜਾਵਤ ਕੁੰਜਨ ਮੇ ਬਰਾਬਰ ਉਹਨੂੰ ਸੁਣਾਈ ਦਿੰਦੀ ਰਹੀ। ਧੰਨਵਾਦ।